ਜੀ YouTube ਤੇ ਭਾਗ ਮੈਂ ਮਸ਼ਹੂਰ ਹੁੰਦਾ ਵਾ ਹਾਂ ਉੱਚਾ ਉੱਚਾ ਕਰੋ ਬਾਹਰ ਉੱਚਾ ਹੋ ਲੜਦਾ ਹੀ ਤੇਨਾ ਇੱਥੇ ਇੱਥੇ ਬਾਤ ਬਣਾ ਹੀ ਨਾ ਇੱਥੇ ਨਹੀਂ ਹੁੰਦੀ ਨਹੀਂ ਹੈ। ਜਨਾਬ ਹਜ਼ੂਰ ਸਾਹਿਬ ਥੋੜੀ ਜਿਹੀ ਚੁੱਕੋ ਮੈਂ हाँ जी ओ यार चुकनी है मेरा नट हां मेरा नट ਵਿੱਚ ਵੜ ਕੇ ਪਾਣੀ ਦੇ ਤੇ ਇੱਥੇ ਲੈ ਖਾਂਦੇ ਲੈ हां ਲੈ ਉਂਗਲ ਦੇ ਵਿੱਚ ਚੁਕਨੀ ਨਾ ਮਾਰੀ ਜੀ ਦੁਰਪਾਤ ਹਾਂ ਯਾਰ ਇਹਨੂੰ ਉਡਾ ਦੇ ਤੂੰ ਵਾਚਨ ਨਹੀਂ ਕੀਤੇ ਨਹੀਂ ਇੱਥੇ ਆ ਸਵਾਲ ਮੇਰੀ ਉਂਗਲ ਲਗਾਉਣੀ ਓਏ ਤੇ ਇਹ ਬੈਠੋ ਇੱਥੇ ਆ ਵੱਜੇ ਇਹਨੂੰ ਆ ਕੇ ਤੇ ਰੱਖੋ ਮੈਂ ਤੇ ਮੁੰਡਾ ਹੋਇਆ ਮੇਰੇ ਫੋਨ ਲੈ